गुड मॉर्निंग बेटा बेटा आज असी सेकंड रिवीजन टेस्ट रिवाइज करांगे। सेकंड रिवीजन टेस्ट है तुहाडा कहानी जन्मदिन, भाई वीर सिंह समा कविता ते अणडिठा वार्तक पहला। कि असी अज रिवाइज करांगे कहानी जन्मदिन ते अणडिठी काव्य टुकड़ी। कि जन्मदिन कहानी किहदी लिखी है? सविंदर सिंह उप्पल दी। सब तो पहला दसो इहदे च किहड़े किहड़े कैरेक्टर है, एनी वन स्टूडेंट किहड़े किहड़े पात्र, एक पात्र दे बारे दस। यस बेटा, जुगल प्रसाद। जुगल प्रसाद एक कहानी का कहो जिहा पात्र है, कहो जिहा करैक्टर है? बोल बेटा, इस कहानी दा की रोल है? वन बाय वन वेट वेट, उहदा की रोल है इस कहानी दे विच, स्टोरी दे विच? हाँ, ज्योति का पिता है। हाँ यस, दफ्तर दे विच नौकरी करता है। बैठ जा, ठीक है ठीक है। वन बाय वन सारे कैरेक्टर बारे सुनोगे? ठीक है। जुगल प्रसाद कहानी कहो जो पात्र है? एक मेन पात्र है, मुख्य पात्र है, ठीक है, जिसे दुआले कहानी घूमती है। वह ज्योति का पिता है, दफ्तर विच काम करता है, आमदन उहदी 150 रुपए है, ते उहदी तनखाह 5 रुपए जदों वधदी है, जदों 5 रुपए उहदी तनखाह वधदी है तां उह अपने पुत्तर नूं अंग्रेजी मीडियम स्कूल दे विच पढ़ाना चाहुंदा है। क्यों पढ़ाना चाहुंदा है? क्योंकि उहदी सोच है कि बच्चे अंग्रेजी मीडियम स्कूल विच पढ़ के एक चंगे ते नेक इंसान बनदे हन। ते उहदी सोच है कि अंग्रेजी मीडियम स्कूल दे बच्चे दी शख्सियत नूं, ठीक है, एमसीक्यूज दे विच आसदा है, बच्चे दी शख्सियत नूं उंगरन दा पूरा मौका मिलदा है, भाव कि इहदा मीनिंग है ऑलराउंड डिवेलपमेंट हुंदी है बच्चे दी अंग्रेजी मीडियम स्कूल दे। इसलिए जदों उहदी 5 रुपीज 5 रुपए तनखाह वधदी है ते अपने पुत्तर नूं अंग्रेजी मीडियम स्कूल दे विच दाखिल करवा दिंदा है। यस, सैकिंड पात्र। हाँ बेटा वंशिका, सेकंड है नहीं पात्र, ज्योति, सेकंड पात्र ज्योति। यस बेटा, ज्योति का की रोल है इस कहानी में? वन बाय वन। यस, केजी समाज पढ़ता है। हाँ यस, वेट बेटा दिव्यांश। हाँ गुड गुड, वेट उन। हाँ बेटा, हाँ ठीक है, ज्योति, वेरी गुड, वेट। ज्योति इस कहानी का जिहा पात्र है जिसे दुआले कहानी घूमदे भी मुख्य पात्र है। ओ बेटा जुगल प्रसाद का पुत्र है, केजी च पढ़ता है, एक हुशियार ते लायक विद्यार्थी ते छोटा है, ते पहले दर्जे ते आउण करके उहनूं माण मिलदा है। किहड़ा माण मिलदा है? उन्हें मंत्री दे बेट, मंत्री दे गले दे विच हार पाउणा है, ठीक है, मंत्री दे गले विच हार। किन्ने बच्चे चुने ने? दो बच्चे चुने ने, एक ज्योति नूं ते किसे होर दूसरे विद्यार्थी नूं चुनिया जांदा है, ठीक है। नेक्स्ट पात्र केड़ा है कहानी दा? हाँ बेटा थर्ड मंत्री। हाँ बेटा मंत्री बस ना सेना। हाँ हाँ हाँ, नेम जमाला प्रसाद। हाँ वेट वेट, सॉरी बेटा, वन मार्क्स क्वेश्चन सारे आने चाहिए तुहानू। बैठ जा, सुनो लिखो। मंत्री का नेम है ज्वाला प्रसाद, ठीक है। इस कहानी का जो नेम है, नाम है, जन्मदिन घर का नाम है मंत्री ज्वाला प्रसाद करके रखा गया। घर का जो नेम है, टाइटल है, मंत्री करके ही है, क्योंकि मंत्री का जो जन्मदिन ही जरा की है नागरिक सभा वालों मनाया जाना है। कि सभा ने मनाना है? नागरिक सभा ने। तो किहड़े दिन मनाया जाना है? ऐतवार।
ਤੇ ਕਿੱਥੇ ਕਿੱਥੇ ਆਣਾ ਬੰਦੇ ਨੇ ਸਕੂਲ ਦੇ ਵਿੱਚ ਨਾਗਰਿਕ ਸਭਾ ਦੇ ਨਾਲ ਜਿਹਦੇ ਵਿੱਚ ਸਕੂਲ ਦੇ ਦੋ ਬੱਚਿਆਂ ਨੇ ਉਹਨੂੰ ਗਲੇ ਵਿੱਚ ਹਾਰ ਪਾਉਣਾ ਹੈ। ਹਾਂ ਨੈਕਸਟ ਪਾਤਰ ਫੋਰਥ। ਹਾਂ ਦਿਵਿਆ ਹੋ ਗਈ ਨਾ ਬੇਟਾ। ਯੈਸ ਹਾਂ ਸੇਠ ਲਿਖੋ ਨਾਲ ਨਾਲ ਸੇਠ ਲਖਪਤ ਰਾਏ। ਹਾਂ ਬੇਟਾ ਬੋਲ ਇਹਦੇ ਬਾਰੇ। ਕੋਈ ਗੱਲ ਨੀ ਬੇਟਾ ਅਲੱਗ ਅਲੱਗ ਤਰ੍ਹਾਂ ਦੇ। ਹਾਂ ਬੇਟਾ ਬੋਲ ਲਖਪਤ ਰਾਏ। हाँ गरीबा का हक छीन वाला। हाँ हाँ गुड जवान से लखपत राय क्यों जो पात्र है गरीबा का हक खोन वाला है ते पैसे का रोब दिखान वाला। पैसे का रोब दिखा लै उन्हें पैसे का रोब दिखा के चेयरमैन कह के ज्योति की थां अपने पुत्र का जरा कि नाम जरा कि लिखवा लेंदा है। नेक्स्ट रैक्टर बोलो बेटा। हाँ बेटा बोल देवकी। हाँ बोल बेटा देवकी बारे। यस यस देवकी इस कहानी की क्यों जी पात्र है। देखिए इस कहानी एक मां का रोल अदा करिए जो कि ज्योति के होर दो बच्चों की मां है। ठीक है वह ठीक है घर की आर्थिक हालत के करके दिल तो करता सी पर घर की आर्थिक हालत के करके गरीबी होने करके ज्योति महंगे स्कूल भाव की अंग्रेजी मीडियम स्कूल भी पढ़ाने आप में नहीं होंगी गरीबी के करके पर अपने बच्चों बहुत प्यार करती है। जदों ज्योति वह सुनती है कि ज्योति मान मिलना है तो बेटा घर के अपनी चिट्टी जी चादर फाड़ के ओदे लई कमीज भी तैयार करती है। कौन करती है देवकी ही। ठीक है आर्थिक हालत करके घर की आर्थिक हालत कारण उन्हें जो पढ़ाने हक विच नहीं है। ठीक है पर जो उन्हें पता चलता है ज्योति मान मिलना है ते अपनी चादर चिट्टी चादर जो कि फाड़ के बनाती है कमीज बनाती है ते ओदे लई गुआंढियां दे घरों सिलाई मशीन लेके आती है। ठीक है नेक्स्ट पात्र। यस हाँ बेटा हाँ प्रिंसिपल। यस यस प्रिंसिपल की इस कहानी भी जरा कि है ये जरा कि कहानी अगे तोड़ने में रोल अदा करता है। प्रिंसीपल बेटा जरा ज्योति एक हुशियार विद्यार्थी होने के नाते एक चिट्ठी भेजता वो हाथ चिट्ठी आती है जिदे भी उसने लिखा होंगे कि ज्योति जरा कि मान मिलना है ज्योति ने प्रिंसा दे मंत्री के गले में हार पाना है। कौन चिट्ठी भेजता है प्रिंसीपल जरा कि चिट्ठी भेजता है भाव कि हुशियार विद्यार्थी की कदर करने वाला है रिस्पैक्ट करने वाला है। नेक्स्ट किहड़ा पात्र है बोलो होर क्यों है गई है बेटा भैन। नेक्स्ट कौन है गुड्डी। यस गुड्डी बारे कौन सुनाएगा बेटा। हाँ दिव्या हाँ किन्ने पैसे निकलते बेटा। नहीं बेटा किन्ने आने तो निकलते बस बोलो बैच किन्नी आने निकल दिए ऑनलाइन स्टूडेंट। गुड्डी दी बुगनी बेट बेटा गुड्डी दी बुगनी जो किन्ने पैसे निकलते हैं ऑनलाइन स्टूडेंट प्लीज रेज हैंड। यस बेटा यस किन्नी आने निकल दे बेटा अनम्यूट योरसेल्फ बेटा। मैम मैम 7.5 हाँ साढ़े सात आने ठीक है गुड्डी दी
ਬੁਗਨੀ ਵਿੱਚੋਂ 7.5 ਆਨੇ ਨਿਕਲਦੇ ਹਨ। ਵੇਟ ਵੇਟ ਇੱਕ ਸੈਕਿੰਡ, ਬੁੱਢੀ ਦੀ ਬੁਗਨੀ ਵਿੱਚੋਂ 7.5 ਆਨੇ ਨਿਕਲਦੇ ਹਨ ਤੇ ਦੂਸਰਾ ਬੇਟਾ ਜੋਤੀ ਦੀ ਬੁਗਨੀ ਵਿੱਚੋਂ ਕਿੰਨੇ ਪੈ ਨਿਕਲਦੇ? 12 ਆਨੇ। ਨੈਕਸਟ ਹੈ ਪ੍ਰਿੰਸੀਪਲ। ਸੁਣ ਲਓ ਬੇਟਾ ਕੀ ਲਿਖਣਾ ਹੈ। ਪ੍ਰਿੰਸੀਪਲ ਲਿਖਣਾ ਇਸ ਕਹਾਣੀ ਚ ਅਜਿਹਾ ਪਾਤਰ ਹੈ ਜੋ ਹੁਸ਼ਿਆਰ ਵਿਦਿਆਰਥੀਆਂ ਦੀ ਕਦਰ ਕਰਦਾ ਹੈ ਤੇ ਉਹੀ ਬੇਟਾ ਜੋਤੀ ਦੇ ਹੱਥ ਚਿੱਠੀ ਲੈ ਕੇ ਭੇਜਦਾ ਹੈ ਕਿ ਐਤਵਾਰ ਵਾਲੇ ਦਿਨ ਜੋਤੀ ਨੂੰ, ਜੋਤੀ ਨੇ ਮੰਤਰੀ ਦੇ ਗਲੇ ਵਿੱਚ ਹਾਰ ਪਾਉਣਾ ਹੈ। ਚਿੱਠੀ ਕੌਣ ਭੇਜਦਾ? ਪ੍ਰਿੰਸੀਪਲ ਜੀ। ਠੀਕ ਹੈ, ਕਲੀਅਰ ਹੈ? 7.5 ਆਨੇ। ਤੇ ਨੈਕਸਟ ਹੈ ਬੇਟਾ, ਹੁਣ ਇਸ ਤੋਂ ਇਲਾਵਾ ਜਿਸ ਦਿਨ ਜੋਤੀ ਚਿੱਠੀ ਲੈ ਕੇ ਆਉਂਦਾ ਹੈ ਉਹ ਦਿਨ ਕਿਹੜਾ ਹੁੰਦਾ ਤੇ ਤਰੀਕ ਕਿਹੜੀ ਹੁੰਦੀ ਹੈ? ਵੀਰਵਾਰ ਵਾਲੇ ਦਿਨ। ਚਿੱਠੀ ਕਿੰਨੀ ਕਿਸ ਦਿਨ ਲੈ ਕੇ ਆਉਂਦਾ ਹੈ? ਵੀਰਵਾਰ, ਥਰਸਡੇ। ਤੇ ਡੇਟ ਕਿੰਨੀ ਹੈ? ਤਰੀਕ ਕਿੰਨੀ ਹੁੰਦੀ ਹੈ? ਨਹੀਂ ਪਤਾ, ਮਹੀਨੇ ਦੀ 26 ਤਾਰੀਖ। ਮਹੀਨੇ ਦੀ 26 ਤਾਰੀਖ ਜਿਹੜੀ ਕੀ ਹੈ ਹੁੰਦੀ ਹੈ ਤੇ ਉਸ ਤਰੀਕ ਨੂੰ ਕਿੰਨੇ ਪੈ ਸਿਰਫ ਦੇਵਕੀ ਕੋਲ ਬੱਚੇ ਹੁੰਦੇ ਖਰਚੇ ਦੇ ਲਈ? ਕਿੰਨੇ ਆਨਲਾਈਨ ਸਟੂਡੈਂਟ? 10-12 ਆਨੇ। ਕਿੰਨੇ ਪੈ ਬੈਠੇ ਹਨ? 10-12 ਆਨੇ ਲਿਖੋ। ਕਿੰਨੇ? 10-12 ਆਨੇ ਸਿਰਫ ਖਰਚੇ ਲਈ ਬੈਠੇ ਹਨ। ਲਿਖ ਲੋ ਹੈ, ਖਰਚੇ ਲਈ ਬਚਦੇ ਹਨ ਸਿਰਫ। ਉਹ ਕਹਿੰਦੇ ਮੇਰੇ ਕੋਲ ਇੰਨੇ ਹੀ ਪੈਸੇ ਬਚ ਗਏ ਹਨ ਤੇ ਇਸ ਲਈ ਕਿ ਉਹ ਹਾਰ, ਵਰਦੀ, ਨਿੱਕਰ ਦਾ ਕੱਪੜਾ ਕਿੱਥੋਂ ਲੈ ਕੇ ਆਣਗੇ? ਹੁਣ ਇਹ ਨੈਕਸਟ ਕੁਐਸਚਨ ਬਣਦਾ ਹੈ ਕਿ ਚਿੱਠੀ ਦੇ ਵਿੱਚ, ਇਹਦਾ ਚਿੱਠੀ ਬਾਰੇ ਗੱਲ ਕਰ ਰਹੀ ਹਾਂ ਮੈਂ ਸਾਰੀ। ਠੀਕ ਹੈ, ਠੀਕ ਹੈ, ਨੈਕਸਟ ਮੈਂ ਚਿੱਠੀ ਬਾਰੇ ਸਾਰੀ ਗੱਲ ਕਰ ਰਹੀ ਹਾਂ। ਠੀਕ ਹੈ, ਚਿੱਠੀ ਦੇ ਵਿੱਚ ਬੇਟਾ ਕਿਹੜਾ ਕਿਹੜਾ ਕੀ ਕੀ ਲਿਖਿਆ ਹੁੰਦਾ ਹੈ ਕਿ ਜੋਤੀ ਨੇ ਇੱਕ ਨਵੀਂ ਵਰਦੀ ਪਾਣੀ ਹੈ? ਠੀਕ ਹੈ, ਤੇ ਗਲੇ ਦੇ ਵਿੱਚ ਹਾਰ ਪਾਉਣਾ ਹੈ। ਠੀਕ ਹੈ, ਚਿੱਠੀ ਦੇ ਵਿੱਚ ਲਿਖਿਆ ਹੁੰਦਾ ਹੈ ਤੇ ਕਿਹੜੇ ਦਿਨ? ਐਤਵਾਰ ਵਾਲੇ ਦਿਨ। ਇਹ ਲੈਟਰ ਦੇ ਵਿੱਚ ਲਿਖਿਆ ਹੁੰਦਾ ਹੈ ਜੋਤੀ ਨੇ। ਠੀਕ ਹੈ, ਤੇ ਪੈਸੇ ਦਾ ਇੰਤਜ਼ਾਮ, ਪੈਸੇ ਦਾ ਇੰਤਜ਼ਾਮ ਜੋਤੀ ਦਾ ਪਿਤਾ ਕਿਸ ਤਰ੍ਹਾਂ ਕਰਦਾ ਹੈ? ਨਹੀਂ ਆਰਜ਼ੂ ਬੇਟਾ, ਪਤਾ ਹੈ ਪੈਸੇ ਦਾ ਇੰਤਜ਼ਾਮ ਕਿੱਦਾਂ ਕਰਦਾ ਹੈ? ਹਾਂ ਬੇਟਾ ਬੋਲ। ਇੱਕ ਸੈਕਿੰਡ, ਹਾਂ ਜੇ ਚਲੋ ਠੀਕ ਹੈ ਵੀ ਇੱਕ ਮਿੰਟ ਵੇਟ। 3 ਰੁਪਏ ਉਹ ਮੰਗਦਾ ਹੈ। ਠੀਕ ਹੈ, 3 ਰੁਪਏ ਉਹਨੇ ਉਧਾਰ ਲਏ ਹੁੰਦੇ ਹਨ ਕਿਹਦੇ ਲਈ? ਸਮਾਨ ਲਈ। ਕਿ ਉਹ 3 ਰੁਪਏ ਨਾਲ ਸਾਰਾ ਸਮਾਨ ਖਰੀਦ ਲੈਂਦਾ? ਨਹੀਂ, 3 ਰੁਪਏ ਨਾਲ ਸਾਰਾ ਸਮਾਨ ਨਹੀਂ ਖਰੀਦਦਾ। ਉਹ ਸਾਰੇ ਸਮਾਨ ਦਾ ਇੰਤਜ਼ਾਮ ਕਿਸ ਤਰੀਕੇ ਨਾਲ ਕਰਦਾ ਹੈ? ਕਮੀਜ਼ ਦਾ, ਨਿੱਕਰ ਦਾ, ਹਾਰ ਦਾ ਕਿਸ ਤਰ੍ਹਾਂ ਕਰਦਾ ਹੈ? ਹਾਂ ਬੇਟਾ ਦਿਵਿਆ, ਹਾਂ ਪੁਰਾਣੀ ਚਿੱਟੀ ਚਾਦਰ, ਵਾਈਟ ਕਲਰ ਦੀ ਚਾਦਰ ਨੂੰ ਕੱਟ ਕੇ ਉੱਤੋਂ ਕਮੀਜ਼ ਸੀ ਜਾਂਦੀ ਹੈ ਗੁਆਂਢੀਆਂ ਕੋਲੋਂ ਮਸ਼ੀਨ ਮੰਗ ਕੇ, ਤੇ ਨਿੱਕਰ ਦਾ ਕੱਪੜਾ ਉਹ ਬਾਜ਼ਾਰੋਂ ਲੈ ਕੇ ਆਉਂਦਾ ਹੈ ਤੇ ਦਰਜੀ ਨੂੰ ਸੀਦਾ ਹੁੰਦਾ ਹੈ। ਨਿੱਕਰ ਦਾ ਕੱਪੜਾ ਬਾਜ਼ਾਰੋਂ ਲੈ ਕੇ ਆਉਂਦਾ ਹੈ ਤੇ ਦਰਜੀ ਨੂੰ ਦਿੰਦਾ ਹੈ ਤੇ ਹਾਰ ਵੀ ਬਾਜ਼ਾਰੋਂ ਲੈ ਕੇ ਆਉਂਦਾ ਹੈ। ਭਾਵ ਕਿ ਉਹ 3 ਰੁਪਏ ਜਿਹੜੇ ਗੁੱਡੀ ਤੇ ਜੋਤੀ ਦੀ ਬੂਰੀ ਚੋਂ ਪੈ ਨਿਕਲੇ ਹੁੰਦੇ ਹਨ ਉਹਨਾਂ ਸਾਰੇ ਪੈਸਿਆਂ ਨਾਲ, 3 ਰੁਪਏ ਪਲੱਸ ਇਹ ਪੈਸੇ, ਉਹਨਾਂ ਨਾਲੋਂ ਕਬੀ ਨਿੱਕਰ ਦਾ ਕੱਪੜਾ, ਉਹਦੀ ਸਿਲਾਈ ਤੇ ਹਾਰ ਖਰੀਦ ਲੈਂਦਾ, ਬੂਟ ਜਰਾਬਾ ਵੀ। ਠੀਕ ਹੈ, ਤੇ ਬੂਟ ਜਰਾਬਾ ਵੀ ਸਾਰੀ ਚੀਜ਼ਾਂ ਇਹਨੂੰ ਕਹਿੰਦੇ ਕਿ ਸੰਭਾਲ ਕੇ ਰੱਖ। ਕਿਹੜੀ ਕਿਹੜੀ ਚੀਜ਼ਾਂ ਸੰਭਾਲਣ ਲਈ ਕਹਿੰਦਾ ਦੇਵਕੀ ਨੂੰ ਬੇਟਾ? ਉਹ ਕਿਹੜੀਆਂ ਕਿਹੜੀਆਂ ਚੀਜ਼ਾਂ ਸੰਭਾਲਣ ਲਈ ਕਹਿੰਦਾ? ਹਾਂ ਬੂਟ, ਜਰਾਬਾ ਤੇ ਹਾਰ। ਵੇ ਸੁਣੋ ਬੇਟਾ, ਕਿਹੜੀਆਂ ਕਿਹੜੀਆਂ ਚੀਜ਼ਾਂ ਸੰਭਾਲਣ ਲਈ ਕਹਿੰਦਾ? ਬੂਟ, ਜੁਰਾਬਾ ਤੇ ਹਾਰ, ਇਹ ਤਿੰਨੀ ਜਾਂ, ਕਿਉਂਕਿ ਨਿੱਕਰ ਤਾਂ ਹਲੇ ਮਿਲੀ ਨੀ ਹੁੰਦੀ, ਸਿਲਾਈ ਕਰਨੀ ਦਿੱਤੀ ਹੁੰਦੀ ਹੈ, ਇਹ ਨੀ ਸੰਭਾਲਣ ਲਈ ਕਹਿੰਦਾ। ਜੇ ਵਿੱਚ ਆਪਸ਼ਨ ਆ ਰਹੀ MCQ ਤਾਂ ਉਹ ਨਹੀਂ ਹੈਗਾ। ਇਹ ਤਿੰਨੇ ਚੀਜ਼ਾਂ ਸੰਭਾਲਣ ਲਈ ਕਹਿੰਦਾ, ਬੂਟ, ਜੁਰਾਬਾ ਤੇ ਹਾਰ। ਉਹ ਕਹਿੰਦਾ ਤਿੰਨੇ ਚੀਜ਼ਾਂ ਤੂੰ ਸੰਭਾਲ ਕੇ ਰੱਖ ਲੈ, ਨਿੱਕਰ ਦਾ ਕੱਪੜਾ ਮੈਂ ਲੈ ਆਇਆ ਵਾ ਤੇ ਦਰਜੀ ਨੂੰ ਮੈਂ ਸੀ ਦੇ ਦਿੱਤੀ ਤੇ ਕਮੀਜ਼ ਤੂੰ ਸੀ ਲੈਣੀ ਹੈ।
ਠੀਕ ਹੈ, ਤਿੰਨੇ ਚੀਜ਼ਾਂ ਬੂਟ ਲੈ ਕੇ ਆਉਂਦਾ, ਜਰਾਬਾਂ ਤੇ ਹਾਰ ਲੈ ਕੇ ਆ ਜਾਂਦਾ ਇਹਨਾਂ ਪੈਸਿਆਂ ਨਾਲ। ਇਹ ਤਿੰਨੇ ਚੀਜ਼ਾਂ ਉਹ ਕਿਹਨੂੰ ਸੰਭਾਲਣ ਲਈ ਕਹਿੰਦਾ? ਦੇਵਕੀ ਨੂੰ। ਜੇ ਇਹਦੇ ਵਿੱਚ ਨਿੱਕਰ ਆਏਗੀ ਗਲਤ ਹੈ ਜਾਂ ਕਮੀਜ਼ ਆਏਗੀ ਗਲਤ ਹੈ, ਉਹ ਨਹੀਂ ਹਲੇ ਸੀਤੀ ਨੀ ਉਹਨੇ, ਠੀਕ ਹੈ, ਕਲੀਅਰ ਹੈ, ਏਦਾਂ ਕਲੀਅਰ ਹੈ, ਠੀਕ ਹੈ। ਨੈਕਸਟ ਹੈ ਫਿਰ ਬੇਟਾ ਜਿਹੜਾ ਜੁਗਲ ਪ੍ਰਸਾਦ ਹੈ, ਜੋਤੀ ਬਾਰੇ ਕਿਹੋ ਜਿਹੀ ਸੋਚ ਸਕਦਾ ਹੈ ਕਿ ਜੋਤੀ ਭਾਰਤ ਲਈ ਕੀ ਬਣ ਕੇ ਦਿਖਾਵੇਗਾ? ਜੋਤੀ ਭਾਰਤ ਲਈ ਨਹੀਂ, ਇਹ ਨਹੀਂ ਦੱਸ, ਨਹੀਂ ਆਨਲਾਈਨ ਸਟੂਡੈਂਟ, ਜੋਤੀ ਭਾਰਤ ਲਈ ਕੀ ਬਣ ਕੇ ਦਿਖਾਵੇਗਾ? ਇਹ ਜੁਗਲ ਪ੍ਰਸਾਦ ਆਨਲਾਈਨ ਸਟੂਡੈਂਟ ਕੀ ਬਣ ਕੇ ਦਿਖਾਵੇਗਾ? ਚੰਗਾ ਨੌਜਵਾਨ, ਇੱਕ ਇਨਸਾਨ, ਦੇਸ਼ ਭਗਤ ਜਾਂ ਜੋਤ? ਜੋਤ। ਜੋਤੀ ਭਾਰਤ ਲਈ ਕੀ ਬਣ ਕੇ ਦਿਖਾਵੇਗਾ? ਜੋਤ। ਇਹ ਸ਼ਬਦ ਕਿੰਨੇ ਕੇ ਸੀ? ਜੁਗਲ ਪ੍ਰਸਾਦ ਨੇ। ਚਾਨਣ ਦਿਖਾਵੇਗਾ, ਗਿਆਨ ਦਾ ਦੀਪ ਜਗਾਵੇਗਾ। ਜੋਤੀ ਭਾਰਤ ਲਈ ਕੀ ਬਣ ਕੇ ਦਿਖਾਵੇਗਾ? ਜੋਤੀ ਭਾਰਤ ਲਈ ਜੋਤ ਬਣ ਕੇ ਦਿਖਾਵੇਗਾ। ਇਹ ਜੁਗਲ ਪ੍ਰਸਾਦ ਨੇ ਸ਼ਬਦ ਕੇ ਸੀ। ਇੱਥੇ ਕਲੀਅਰ ਹੋ ਗਿਆ ਸਮਾਨ ਤੱਕ, ਠੀਕ ਹੈ। ਫਿਰ ਬੇਟਾ ਜੁਗਲ ਪ੍ਰਸਾਦ ਦੀ ਇੱਛਾ ਜਾਗਦੀ ਹੈ ਕਿ ਉਹ ਵੀ, ਠੀਕ ਹੈ, ਧਿਆਨ ਨਾਲ ਸੁਣੋ, ਮੈਂ ਹਰੇਕ ਕੁਸ਼ਚਨ ਵਨ ਵਨ ਕਰਾ ਰਹੀ ਹਾਂ। ਇੱਛਾ ਕੀ ਜਾਗਦੀ ਹੈ ਕਿ ਉਹ ਵੀ ਆਪਣੇ ਪੁੱਤਰ ਨੂੰ ਮਾਣ ਮਿਲਦਿਆਂ ਹੋਇਆ ਦੇਖੇ। ਇਸਦੇ ਲਈ ਉਹ ਕਿੱਥੇ ਜਾਂਦਾ ਹੈ ਤੇ ਕਿੰਨੇ ਘੰਟੇ ਛੁੱਟੀ ਲੈ ਕੇ ਜਾਂਦਾ ਹੈ? ਕਿੱਥੇ ਜਾਂਦਾ ਹੈ? ਨਾਗਰਿਕ ਸਭਾ ਦੇ ਦਫ਼ਤਰ ਜਾਂਦਾ ਹੈ। ਕਿੰਨੇ ਘੰਟੇ ਛੁੱਟੀ ਲੈ ਕੇ? 3 ਘੰਟੇ ਦੀ ਉਹ ਛੁੱਟੀ ਲੈ ਕੇ ਕਿੱਥੇ ਜਾਂਦਾ ਹੈ? ਨਾਗਰਿਕ ਸਭਾ ਦੇ ਉਹ ਦਫ਼ਤਰ ਜਾਂਦਾ ਹੈ। ਕਿੰਨੇ ਘੰਟੇ ਛੁੱਟੀ ਲੈ ਕੇ? 3 ਘੰਟੇ ਦੀ। ਨਿਮੰਤਰਣ ਪੱਤਰ, ਠੀਕ ਹੈ, ਨਿਮੰਤਰਣ ਪੱਤਰ ਕੀ ਲੈਣ ਲਈ ਜਾਂਦਾ ਹੈ? 2 ਘੰਟਿਆਂ ਦੀ, ਸੋਰੀ ਬੇਟਾ, ਕਿੰਨੇ ਘੰਟੇ ਛੁੱਟੀ ਹੈ? 2 ਘੰਟੇ ਲਿਖੋ, 2 ਘੰਟੇ ਦੀ ਛੁੱਟੀ ਲੈਂਦਾ ਹੈ। ਨੋਟ ਕਰ ਲਓ ਬੇਟਾ, 2 ਘੰਟਿਆਂ ਦੀ ਉਹ ਛੁੱਟੀ ਲੈਂਦਾ ਹੈ। ਕਿੰਨੇ ਘੰਟਿਆਂ ਦੀ? 2 ਘੰਟਿਆਂ ਦੀ ਛੁੱਟੀ ਲੈ ਕੇ, ਨੋਟ ਕਰੋ, 2 ਘੰਟੇ ਛੁੱਟੀ ਲੈ ਕੇ ਨਾਗਰਿਕ ਸਭਾ ਦੇ ਕਿੱਥੇ ਆਉਂਦਾ ਹੈ? ਦਫ਼ਤਰ ਜਾਂਦਾ ਹੈ। ਕੀ ਲੈ ਕੇ ਜਾਣ ਲਈ? ਨਿਮੰਤਰਣ ਪੱਤਰ, ਇਨਵੀਟੇਸ਼ਨ ਕਾਰਡ। 2 ਘੰਟੇ ਦੀ ਛੁੱਟੀ ਲੈਂਦਾ ਹੈ, ਨਾਗਰਿਕ ਸਭਾ ਦੇ ਦਫ਼ਤਰ ਜਾਂਦਾ ਹੈ। ਕੀ ਲੈਣ ਲਈ? ਨਿਮੰਤਰਣ ਪੱਤਰ ਲੈਣ ਦੇ ਲਈ, ਠੀਕ ਹੈ। ਪਰ ਉਹਨੂੰ ਨਿਮੰਤਰਣ ਪੱਤਰ ਮਿਲਦਾ ਨਹੀਂ। ਕਿਉਂ ਨਹੀਂ ਮਿਲਦਾ? ਕਿਉਂਕਿ ਇੱਕ ਤਾਂ ਗਰੀਬ ਹੈ, ਵੱਡੇ ਵੱਡੇ ਅਫਸਰਾਂ ਨੇ ਆਉਣਾ, ਨੇਤਾ ਲੋਕਾਂ ਨੇ ਆਉਣਾ, ਇਸ ਲਈ ਉਹ ਨਿਮੰਤਰਣ ਪੱਤਰ ਉਹਨਾਂ ਨੂੰ ਮਿਲਦਾ ਨਹੀਂ, ਠੀਕ ਹੈ। ਪਰ ਉਹ ਫਿਰ ਵੀ ਖੁਸ਼ ਹੁੰਦਾ ਹੈ ਕਿ ਉਹਨੂੰ ਇੱਕ ਰਸਤੇ ਵਿੱਚ ਕੌਣ ਮਿਲਦਾ ਹੈ? ਜਿੰਨੇ ਫੋਟੋ ਖਿੱਚਣੀ ਹੁੰਦੀ ਹੈ, ਫੋਟੋਗ੍ਰਾਫਰ ਮਿਲਦਾ ਹੈ, ਜਿੰਨੇ ਬੇਟਾ ਨਾਗਰਿਕ ਸਭਾ ਵਾਲੇ ਦਿਨ ਮੰਤਰੀ, ਠੀਕ ਹੈ, ਦੀਆਂ ਫੋਟੋਆਂ ਖਿੱਚਣੀਆਂ ਆਉਂਦੇ, ਉਹ ਉਹਨੂੰ ਕੀ ਕਹਿ ਕੇ ਆਉਂਦਾ ਹੈ ਕਿ ਤੁਸੀਂ ਮੇਰੇ ਪੁੱਤਰ ਦੀ ਵੀ ਫੋਟੋ ਜ਼ਰੂਰ ਖਿੱਚਣੀ ਹੈ, ਠੀਕ ਹੈ। ਉਹਨੂੰ ਕਹਿ ਕੇ ਆ ਜਾਂਦਾ ਤੇ ਉਹਦੇ ਪੈਸੇ ਕਹਿੰਦੇ ਕੋਈ ਗੱਲ ਨੀ, ਆਪਾਂ ਉਹਦੇ ਪੈਸੇ ਦਾ ਇੰਤਜ਼ਾਮ ਕਿਸੇ ਨਾ ਕਿਸੇ ਤਰੀਕੇ ਦੇਵਕੀ ਨੂੰ ਕਹਿੰਦਾ ਕਰ ਹੀ ਲਵਾਂਗੇ, ਠੀਕ ਹੈ। ਉਹ ਵੀ ਉਹਨੂੰ ਵਾਅਦਾ ਕਰਕੇ ਆ ਜਾਂਦਾ, ਵੀ ਵਾਅਦਾ ਲੈ ਕੇ ਆ ਜਾਂਦਾ ਕਿ ਤੁਸੀਂ ਮੇਰੇ ਪੁੱਤਰ ਦੀ ਫੋਟੋ ਜ਼ਰੂਰ ਖਿੱਚਣੀ ਹੈ। ਕਲੀਅਰ ਹੈ ਇੱਥੇ, ਠੀਕ ਹੈ। ਉਸ ਤੋਂ ਬਾਅਦ ਬੇਟਾ ਬੜੀ ਬੜਾ ਸੋਹਣਾ ਉਹਨੂੰ ਤਿਆਰ, ਐਤਵਾਰ ਦਾ ਦਿਨ ਆ ਜਾਂਦਾ ਹੈ, ਸਾਰੇ ਘਰ ਦੇ ਫੈਮਿਲੀ ਮੈਂਬਰ ਨੂੰ ਬੜਾ ਸੋਹਣਾ ਤਿਆਰ ਕਰਦੇ ਹੈ, ਠੀਕ ਹੈ। ਫਿਰ ਜਦੋਂ ਬੇਟਾ ਸ਼ਾਮ ਤੱਕ ਉਹ ਸੜਕ ਦੇ ਬਾਹਰ ਜਾ ਕੇ ਦੇਖਦੇ ਆ ਕਿ ਜੋਤੀ ਕਦੋਂ ਆਏਗਾ, ਤੇ ਜਦੋਂ ਦੇਖਦੇ ਕਿ ਜੋਤੀ ਨੂੰ ਉਹਦੇ ਅਧਿਆਪਕ ਲੈ ਕੇ ਆ ਰਹੇ ਹਨ, ਤੇ ਪਹਿਲਾਂ ਤਾਂ ਖੁਸ਼ ਹੁੰਦਾ ਕਿ ਹਾਂ ਵਾਕਈ ਜੋਤੀ ਨੂੰ ਅਧਿਆਪਕ ਲੈ ਕੇ ਆ ਰਹੇ ਹਨ। ਪਰ ਜਦੋਂ ਕੋਲ ਆਉਂਦੇ ਹੈ ਤੇ ਉਹਨਾਂ ਦੇ ਅਧਿਆਪਕ ਦੱਸਦੇ ਹੈ ਕਿ ਜੋਤੀ ਦੀ ਥਾਂ ਤੇ, ਠੀਕ ਹੈ, ਜੋਤੀ ਦੀ ਥਾਂ ਤੇ ਜੁਗਲ ਅਰੇ 6 ਲਖਪਤ ਰਾਏ ਨੇ ਆਪਣੇ ਪੁੱਤਰ ਦਾ ਲਿਖਾ ਲਿਖਵਾ ਦਿੰਦਾ ਹੈ। ਇਹ ਉਹ ਪ੍ਰਿੰਸੀਪਲ ਇੱਕੋ ਸਾਹ ਕਹਿ ਕੇ, ਇੱਕੋ ਸਾਹ, ਠੀਕ ਹੈ, ਫਟਾਫਟ ਕਹਿ ਕੇ ਚਲੀ ਜਾਂਦੀ ਹੈ। ਤੇ ਉਹਨੂੰ ਕੀ ਲੱਗਦਾ ਹੈ ਕਿਸੇ ਨੇ ਕੀ ਸੁੱਟ ਦਿੱਤਾ ਹੋਵੇ? ਜਦੋਂ ਇਹ ਸੁਣਦਾ ਤੈਨੂੰ ਕੀ ਲੱਗਦਾ ਹੈ ਕਿ ਕਿਸੇ ਨੇ ਕੀ ਸੁੱਟ ਦਿੱਤਾ? ਕਿ ਜ਼ਮੀਨ ਉਹਦਾ, ਇਹ ਸੁਣ ਕੇ ਉਹਦੇ ਪੈਰਾਂ ਹੇਠੋਂ ਜ਼ਮੀਨ ਹੀ ਖਿਸਕ ਜਾਂਦੀ ਹੈ। ਜਦੋਂ ਇਹ ਸੁਣਦਾ ਤਾਂ ਕੀ ਹੁੰਦਾ ਹੈ? ਉਹਦੇ ਪੈਰਾਂ ਹੇਠੋਂ ਜ਼ਮੀਨ ਹੀ ਖਿਸਕ ਜਾਂਦੀ ਹੈ। ਫਿਰ ਜੁਗਲ ਪ੍ਰਸਾਦ, ਫਿਰ ਜੋਤੀ ਕੀ ਡਿਸਕੋਰੇ ਭਰਦਾ ਹੈ, ਬਹੁਤ ਜ਼ਿਆਦਾ ਰੋਂਦਾ ਹੈ, ਠੀਕ ਹੈ। ਜੁਗਲ ਪ੍ਰਸਾਦ ਜਦੋਂ ਅਜਿਹੀ ਗੱਲ ਸੁਣਦਾ ਹੈ ਤੇ ਉਹ ਗੁੱਸੇ ਤੇ ਵਿਦਰੋਹ ਦੀ ਅੱਗ ਵਿੱਚ, ਕਿਹੜੀ ਅੱਗ ਦੇ ਵਿੱਚ? ਗੁੱਸੇ ਤੇ ਵਿਦਰੋਹ ਦੀ ਅੱਗ ਦੇ ਵਿੱਚ ਉਹ ਭੜਕ ਪੈਂਦਾ ਹੈ। ਤੇ ਕਿਹੜੇ ਸ਼ਬਦ ਕਹਿੰਦਾ ਹੈ?
ਉਹ ਕਹਿੰਦੇ ਕਿ ਮੈਂ ਦੇਖਾਂਗਾ ਕਿ ਹੁਣ ਗਰੀਬਾਂ ਦੇ ਹੱਕਾਂ ਨੂੰ ਕੌਣ ਲਿਟਾਰਨ ਦੀ ਕੋਸ਼ਿਸ਼ ਕਰਦਾ ਹੈ। ਇਹ ਕਿੰਨੇ ਕੇ ਸੀ ਸ਼ਬਦ ਅੰਤ ਦੇ ਵਿੱਚ, ਅੰਤ ਦੇ ਵਿੱਚ ਇਹ ਵੀ ਆਉਣਾ ਕਦੋਂ ਕਹੇ ਕਹਾਣੀ ਦੇ ਅੰਤ ਵਿੱਚ। ਠੀਕ ਹੈ, ਮੈਂ ਦੇਖਦਾ ਵਾਂ ਇਹ ਸ਼ਬਦ ਕਦੋਂ ਗਏ ਸੀ ਕਹਾਣੀ ਦੇ ਅੰਤ ਦੇ ਵਿੱਚ ਕਿ ਮੈਂ ਦੇਖਦਾ ਹਾਂ ਗਰੀਬਾਂ ਦੇ ਹੱਕਾਂ ਨੂੰ ਕੌਣ ਲਿਤਾੜਨ ਦੀ ਕੋਸ਼ਿਸ਼ ਕਰਦਾ ਹੈ। ਠੀਕ ਹੈ, ਅਤੇ ਇਸ ਕਹਾਣੀ ਦਾ ਬੇਟਾ ਜੋ ਅੰਤ ਹੈ ਉਹ ਕਿਹੋ ਜਿਹਾ ਹੈ? ਅੰਤ ਕਿਹਾ ਜਿਹਾ ਹੈ? ਦੁੱਖ ਭਰਿਆ ਹੈ। ਅੰਤ ਕਿਹੋ ਜਿਹਾ ਹੈ? ਦੁੱਖ ਭਰਿਆ ਹੈ। ਭਾਵ ਕਿ ਕਿਉਂ ਦੁੱਖ ਭਰਿਆ ਹੈ? ਕਿਉਂਕਿ ਬੇਟਾ ਇਸ ਵਿੱਚ ਵਿਚਾਰੇ ਜੋਤੀ ਨੂੰ ਹੁਸ਼ਿਆਰ ਹੋਣ ਦੇ ਬਾਵਜੂਦ ਵੀ, ਠੀਕ ਹੈ, ਉਹਨੂੰ ਮਾਨ ਤੇ ਸਤਿਕਾਰ ਨਹੀਂ ਮਿਲਦਾ ਜੋ ਉਹਨੂੰ ਮਿਲਣਾ ਚਾਹੀਦਾ ਸੀ। ਇਸ ਲਈ ਇਸ ਕਹਾਣੀ ਦਾ ਅੰਤ ਕੀ ਹੈ? ਬੜਾ ਦੁੱਖ ਭਰਿਆ ਹੈ। ਸਮਝ ਲੱਗ ਗਈ ਬੇਟਾ ਕੀ ਕੁਸ਼ਚਨ? ਚੰਗੀ ਤਰ੍ਹਾਂ ਹੁਣ ਕਿਹਦੀ ਬੁਕਲੀ ਚ ਕਿੰਨੇ ਪੈਸੇ ਸੀ, ਕਿਹੜੇ ਦਿਨ ਚਿੱਠੀ ਆਈ, ਤਰੀਕ ਕਿੰਨੀ ਸੀ, ਮਹੀਨੇ ਦੇ ਅਖੀਰਲੇ ਦਿਨ ਕਿੰਨੇ ਪੈਸੇ ਸਨ, ਕਿਹੜਾ ਸਮਾਨ ਸੰਭਾਲਣ ਲਈ ਕਿਹਾ, ਕਿਹਨੂੰ ਸੰਭਾਲਣ ਲਈ ਕਿਹਾ। ਠੀਕ ਹੈ, ਹਰੇਕ ਫੈਕਟਰ ਦਾ ਕੀ ਕੀ ਰੋਲ ਹੈ। ਇੱਕ ਇੱਕ ਪੁਆਇੰਟ ਕਲੀਅਰ ਆ ਗਈ ਸਭ ਨੂੰ ਅੱਛੀ ਤਰ੍ਹਾਂ? ਆਨਲਾਈਨ ਸਟੂਡੈਂਟ, ਹਾਂ ਬੇਟਾ, ਨਹੀਂ ਸੇਲ ਲਖਪਤ ਰਾਜਾ ਪੁੱਤਰ ਦਾ ਨਾਮ ਦਿੱਤਾ। ਟੇਲਰ ਮੇ ਉਹਨੇ ਕਦ ਲਈ ਉਧਾਰ ਲਏ ਹੁੰਦੇ ਹੈ? ਠੀਕ ਹੈ, ਜਦੋਂ ਪ੍ਰਿੰਸੀਪਲ ਦੀ ਚਿੱਠੀ ਵਿੱਚ ਲਿਖਿਆ ਹੁੰਦਾ ਹੈ ਕਿ ਉਹਦੇ ਲਈ ਬੂਟ ਜੁਰਾਬਾ ਹਾਰ ਨਵਾਂ ਲੈਣਾ ਹੈ, ਤੇ ਉਹਦੇ ਕੋਲੋਂ ਮਹੀਨੇ 26 ਤਰੀਕ ਹੋਣ ਕਰਕੇ ਸਿਰਫ 10-12 ਆਨੇ ਹੀ ਬਚਦੇ ਹਨ, ਤੇ ਉਹਨਾਂ ਦੀ ਬੁਗਨੀ ਵਿੱਚੋਂ ਵੀ ਥੋੜੇ ਪੈ ਮਿਲਦੇ ਹਨ, ਤੇ ਉਹ ਸਾਰਾ ਸਮਾਨ ਲੈ ਆਉਂਦਾ ਹੈ ਤੇ ਆਪਣੀ ਪਤਨੀ ਨੂੰ ਕਹਿੰਦਾ ਕਿ ਤੂੰ ਬੂਟ ਜੁਰਾਬਾ ਤੇ ਹਾਰ ਹੈ ਤਿੰਨੇ ਚੀਜ਼ਾਂ ਤੂੰ ਸੰਭਾਲ ਕੇ ਰੱਖਣੀਆਂ ਹਨ। ਠੀਕ ਹੈ, ਕਿਉਂਕਿ ਹਲੇ ਉਹਨੇ ਨਿੱਕਰ ਨਹੀਂ ਖਰੀਦੀ, ਨਿੱਕਰ ਦਾ ਕੱਪੜਾ ਲਿਆ ਆਉਂਦਾ ਤੇ ਸੀਤਾ ਆਉਂਦਾ, ਇਸ ਕਰਕੇ ਨਿੱਕਰ ਵਰਡ ਨਹੀਂ ਆਉਣਾ ਵਿੱਚ, ਤੇ ਕਮੀਜ਼ ਉਹਨੇ ਆਪ ਸੀਨੀ ਹੈ। ਇਹ ਤਿੰਨੇ ਚੀਜ਼ਾਂ ਆਪਣੀ ਪਤਨੀ ਨੂੰ ਸੰਭਾਲਣ ਲਈ ਕਹਿੰਦਾ ਦੇਵਕੀ ਨੂੰ, ਤੇ ਕਹਿੰਦਾ ਕਿ ਨਿੱਕਰ ਦਾ ਕੱਪੜਾ ਲੈ ਕੇ ਮੈਂ ਦਰਜੀ ਦੇ ਆਇਆ ਵਾ ਤੇ ਕਮੀਜ਼ ਤੂੰ ਸੀ ਦੇਵੀ। ਠੀਕ ਹੈ, ਫਿਰ ਬੇਟਾ ਜੋਤੀ ਕੀ ਕਹਿੰਦਾ? ਜੋਤੀ ਪਾਰਲੀ ਕੀ ਬਣ ਕੇ ਦਿਖਾਵੇਗਾ? ਜੋਤ ਬਣ ਕੇ ਦਿਖਾਵੇਗਾ। ਉਹ ਬੇਟਾ ਨਾਗਰਿਕ ਸਭਾ ਦੇ ਦਫ਼ਤਰ ਜਾਂਦਾ ਹੈ, ਕਿੰਨੇ ਘੰਟੇ ਛੁੱਟੀ ਲੈ ਕੇ? 2 ਘੰਟਿਆਂ ਦੀ ਛੁੱਟੀ ਲੈ ਕੇ ਕੀ ਲੈਣ ਲਈ? ਨਿਮੰਤਰਣ ਪੱਤਰ, ਇਨਵੀਟੇਸ਼ਨ ਕਾਰਡ। ਪਰ ਉਹਨੂੰ ਕਾਰਡ ਨਹੀਂ ਮਿਲਦਾ ਕਿਉਂਕਿ ਉੱਥੇ ਵੱਡੇ ਵੱਡੇ ਅਫਸਰਾਂ ਨੇ ਆਉਣਾ ਹੁੰਦਾ ਹੈ। ਓਕੇ ਬੇਟਾ, ਕਲੀਅਰ ਹੈ ਬੇਟਾ? ਉਹ ਦੁਨੀਆ ਦੇ ਬੰਦਿਓ ਪੂਜੋ ਉਹਨਾਂ ਨੇਕ ਇਨਸਾਨਾਂ ਨੂੰ। ਲਿਖੋ ਕਰਵਾ ਤੇ ਸਮਝਾ ਗਈ ਸੀ ਬੇਟਾ ਮੈਂ, ਉਹ ਸਮਝਾ ਦਿੱਤੀ। ਉਹ ਦੁਨੀਆ ਦੇ ਬੰਦਿਓ, ਉਹ ਦੁਨੀਆ ਦੇ, ਲਿਖੋ ਬੇਟਾ ਵੰਸ਼ਿਕਾ, ਉਹ ਦੁਨੀਆ ਦੇ ਬੰਦਿਓ ਪੂਜੋ ਉਹਨਾਂ ਨੇਕ ਇਨਸਾਨਾਂ ਨੂੰ, ਲਿਖੋ ਜਲਦੀ ਬੇਟਾ, ਦੇਸ਼ ਦੀ ਖਾਤਰ ਵਾਰ ਗਏ, ਦੇਸ਼ ਦੀ ਖਾਤਰ ਵਾਰ ਗਏ, ਬਸ ਦੇਸ਼ ਦੀ ਖਾਤਰ ਵਾਰ ਗਏ, ਜੋ ਪਿਆਰੀਆਂ ਪਿਆਰੀਆਂ ਜਾਨਾਂ ਨੂੰ, ਜੋ ਪਿਆਰੀਆਂ ਪਿਆਰੀਆਂ ਜਾਨਾਂ ਨੂੰ ਸਰੂਆ ਵਰਗੇ, ਸੋਨੇ ਵਰਗੇ, ਲਿਖਣਾ ਸਰੂਆ ਵਰਗੇ, ਸੋਨੇ ਵਰਗੇ ਹੀਰੇ ਪੁੱਤਰ ਮਾਵਾਂ ਦੇ ਚਾ ਜਿਨ੍ਹਾਂ ਦੇ ਮਿਲਣ ਵਾਸਤੇ, ਚਾ ਜਿਨ੍ਹਾਂ ਦੇ ਮਿਲਣ ਵਾਸਤੇ ਰੋਂਦੇ ਭੈਣ ਭਰਾਵਾਂ ਦੇ, ਰੋਂਦੇ ਭੈਣ ਭਰਾਵਾਂ
ਦੇ ਕਲੀਅਰ ਐਂਟੀਟੀ ਕਾਰ ਟੂਡੀ ਮੀਨਿੰਗ ਸਮਝੋ ਪਹਿਲਾਂ ਉਹ ਦੁਨੀਆ ਦੇ ਬੰਦਿਓ ਇਸ ਕਾਰ ਟੁਕੜੀ ਦੇ ਵਿੱਚ ਕਵੀ ਜਿਹੜਾ ਕੀ ਹੈ ਸੰਸਾਰ ਵਿੱਚ ਰਹਿਣ ਵਾਲੇ ਲੋਕਾਂ ਨੂੰ ਕੀ ਕਹਿ ਰਿਹਾ ਹੈ ਪੂਜੋ ਨਾ ਨੇਕ ਇਨਸਾਨਾਂ ਨੂੰ ਨੇਕ ਮਤਲਬ ਚੰਗੇ ਉਹਨਾਂ ਚੰਗੇ ਇਨਸਾਨਾਂ ਦੀ ਪੂਜਾ ਕਰੋ ਉਹਨਾਂ ਦੀ ਰਿਸਪੈਕਟ ਕਰੋ ਕਿਹਨਾਂ ਦੀ ਦੇਸ਼ ਦੀ ਖਾਤਰ ਵਾਰ ਗਏ ਜੋ ਪਿਆਰੀਆਂ ਪਿਆਰੀਆਂ ਜਾਨਾਂ ਉਹਨਾਂ ਦੇਸ਼ ਭਗਤਾਂ ਨੂੰ ਪੂਜੋ ਜਿਨ੍ਹਾਂ ਨੇ ਦੇਸ਼ ਦੀ ਖਾਤਰ ਹੱਸਦੇ ਹੱਸਦੇ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ ਦੇਸ਼ ਭਗਤਾਂ ਦੇ ਸਰੂਆ ਵਰਗੇ ਸਰੂਆ ਕੀ ਇੱਕ ਬੂਟਾ ਹੈ ਇੱਕ ਰੁੱਖ ਹੈ ਇੱਕ ਬੂਟੇ ਆ ਇੱਕ ਬੂਟੇ ਦਾ ਨਾਮ ਹੈ ਜਿਹੜਾ ਬਹੁਤ ਹੀ ਜ਼ਿਆਦਾ ਲੰਬਾ ਹੁੰਦਾ ਹੈ ਸਰੂਆ ਕੀ ਇੱਕ ਬੂਟਾ ਹੈ ਜਿਹੜਾ ਲੰਬਾ ਹੁੰਦਾ ਹੈ ਸਰੂਆ ਵਰਗੇ ਸੋਨੇ ਵਰਗੇ ਉਹ ਕੀ ਕਹਿ ਰਹੇ ਕਿ ਜਿਹੜੇ ਦੇਸ਼ ਭਗਤ ਹਨ ਉਹ ਸਰੂਆ ਵਰਗੇ ਹਨ ਭਾਵ ਕੀ ਉਸ ਬੂਟੇ ਵਾਂਗੂ ਲੰਬੇ ਹਨ ਉਹਨਾਂ ਦੇ ਕੱਦ ਕੀ ਹੈ ਹੋਰ ਜ਼ਿਆਦਾ ਉੱਚੇ ਹੋ ਗਏ ਜਿਸ ਤਰ੍ਹਾਂ ਸਰੂਆ ਦਾ ਬੂਟਾ ਉੱਚਾ ਹੁੰਦਾ ਹੈ ਲੰਬਾ ਹੁੰਦਾ ਹੈ ਉਸੇ ਤਰ੍ਹਾਂ ਜਿਨ੍ਹਾਂ ਦੇ ਭਗਤਾਂ ਨੇ ਦੇਸ਼ ਦੀ ਖਾਤਰ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ ਉਹਨਾਂ ਦੇ ਕੱਦ ਵੀ ਉੱਚੇ ਹੋ ਗਏ ਹਾਈਟ ਉਹਨਾਂ ਨੇ ਉੱਚੇ ਹੋਣਾ ਸੋਨੇ ਵਰਗੇ ਉਹ ਕੀਮਤੀ ਹਨ ਹੀਰੇ ਪੁੱਤਰ ਮਾਵਾਂ ਦੇ ਲਈ ਉਹ ਕੀ ਪੁੱਤਰ ਹੁੰਦੇ ਅਨਮੋਲ ਹੁੰਦੇ ਹਨ ਬੇਸ਼ ਕੀਮਤੀ ਹੁੰਦੇ ਹਨ ਠੀਕ ਹੈ ਮਾਵਾਂ ਲਈ ਤਾਂ ਆਪਣੇ ਬੱਚੇ ਬੇਸ਼ ਕੀਮਤੀ ਹੈ ਅਨਮੋਲ ਹੈ ਉਹਨਾਂ ਦੇਸ਼ ਭਗਤਾਂ ਨੇ ਜਿਨ੍ਹਾਂ ਦੇ ਜਿਹੜਾ ਜਿਨ੍ਹਾਂ ਮਾਵਾਂ ਲਈ ਆਪਣੇ ਪੁੱਤਰ ਅਨਮੋਲ ਹੁੰਦੇ ਹਨ ਉਹਨਾਂ ਨੇ ਆਪਣੀਆਂ ਜਾਨਾਂ ਦੇਸ਼ ਲਈ ਕੁਰਬਾਨ ਕਰ ਦਿੱਤੀਆਂ ਚਾਰ ਜਿਨ੍ਹਾਂ ਦੇ ਮਿਲਣ ਵਾਸਤੇ ਰੋਂਦੇ ਭੈਣ ਭਰਾਵਾਂ ਦੇ ਭਾਵ ਕਿ ਜਿਹੜੇ ਤਾਂ ਚਲੇ ਗਏ ਇਸ ਤੋਂ ਦੁਨੀਆਂ ਤੋਂ ਠੀਕ ਹੈ ਭੈਣ ਤੇ ਭਰਾ ਚਾਹੇ ਜਿਹਦੀ ਦੇਖੇ ਕਿਸੇ ਦਾ ਭਰਾ ਗਿਆ ਕਿਸਦੀ ਠੀਕ ਹੈ ਕਿਸੇ ਭੈਣ ਦਾ ਵੀਰ ਗਿਆ ਕਿਸੇ ਭੈਣ ਦਾ ਵੀਰ ਗਿਆ ਕਿਸੇ ਭਰਾ ਦਾ ਵੀਰ ਗਿਆ ਭਾਵ ਕਿ ਉਹਨਾਂ ਨੂੰ ਮਿਲਣ ਦੇ ਲਈ ਠੀਕ ਹੈ ਉਹਨਾਂ ਦੀ ਇੱਛਾ ਹੈ ਜਿਹੜੀ ਖਤਮ ਹੀ ਹੋ ਗਈ ਕਿਉਂਕਿ ਉਹਨਾਂ ਨੂੰ ਪਤਾ ਹੀ ਹੈ ਕਿ ਉਹਨਾਂ ਨੇ ਇਸ ਦੁਨੀਆਂ 'ਚ ਵਾਪਿਸ ਆਉਣਾ ਹੀ ਨਹੀਂ ਇੱਕ ਵਾਰ ਇਸ ਦੁਨੀਆਂ ਨੂੰ ਛੱਡ ਕੇ ਚਲੇ ਉਹਨਾਂ ਦੀ ਚਾਹ ਹੈ ਉਹ ਦਿਲ ਵਿੱਚ ਹੀ ਰਹਿ ਗਏ ਹਨ ਠੀਕ ਹੈ ਹੁਣ ਭੈਣ ਦੇ ਲਈ ਭਰਾ ਬਾਕੀ ਕਿੰਨਾ ਅਨਮੋਲ ਹੁੰਦਾ ਪਤਾ ਨਾ ਭੈਣ ਭਰਾ ਦਾ ਰਿਸ਼ਤਾ ਠੀਕ ਹੈ ਇਸ ਲਈ ਜਿਹੜੇ ਕਹਿੰਦੇ ਉਹ ਜਿਹੜੇ ਦੁਨੀਆਂ ਨੂੰ ਛੱਡ ਕੇ ਚਲੇ ਗਏ ਹਨ ਉਹਨਾਂ ਦੇ ਚਾਹ ਜਿਹੜੇ ਕਿ ਦਿਲ ਦੇ ਵਿੱਚ ਹੀ ਰਹਿ ਗਏ ਹਨ ਸਮਝ ਲੱਗ ਗਈ ਭਾਵ ਕਿ ਕਵਿਤਾ ਦੇ ਵਿੱਚ ਕਿਹਨੂੰ ਦੱਸਿਆ ਗਿਆ ਦੇਸ਼ ਭਗਤੀ ਬਾਰੇ ਦੱਸਿਆ ਗਿਆ ਦੇਸ਼ ਭਗਤੀ ਤੇ ਦੇਸ਼ ਭਗਤਾਂ ਦੇ ਬਾਰੇ ਦੱਸਿਆ ਗਿਆ ਕੁਐਸਚਨ ਲਿਖੋ ਆਂਸਰ ਲਿਖਣਾ ਫਟਾਫਟ ਠੀਕ ਹੈ ਆਂਸਰ ਫਸਟ ਹੈ ਨੇਕ ਇਨਸਾਨ ਕੌਣ ਹਨ ਜਿਹੜੇ ਹਾਂ ਜਿਹੜੇ ਦੇਸ਼ ਦੀ ਖਾਤਰ ਕੁਰਬਾਨ ਹੋ ਗਏ ਨੈਕਸਟ ਹੈ ਉਹਨਾਂ ਇਨਸਾਨਾਂ ਦੇ ਕੱਦ ਕਿਹੋ ਜਿਹੇ ਹਨ ਹਾਂ ਸਰੂਆ ਵਾਂਗ ਲੰਬੇ ਉਹਨਾਂ ਇਨਸਾਨਾਂ ਦੇ ਕੱਦ ਕਿਹਾ ਸਰੂਆ ਵਾਂਗ ਲੰਬੇ ਨੈਕਸਟ ਹੈ ਉਹ ਇਨਸਾਨ ਮਾਵਾਂ ਦੇ ਕਿਹੋ ਜਿਹੇ ਪੁੱਤਰ ਹਨ ਹੀਰੇ ਵਰਗੇ ਜਾਂ ਸੋਨੇ ਦੇ ਹੀਰੇ ਵਰਗੇ ਨੈਕਸਟ ਹੈ ਉਹਨਾਂ ਇਨਸਾਨਾਂ ਨੂੰ ਕੌਣ ਮਿਲਣਾ ਚਾਹੁੰਦਾ ਹੈ ਭੈਣ ਭਰਾ ਨੇਕ ਸ਼ਬਦ ਦਾ ਅਰਥ ਦੱਸੋ ਨੇਕ ਚੰਗੇ ਨੇਕ ਸ਼ਬਦ ਕੀ ਅਰਥ ਹੈ ਚੰਗੇ ਠੀਕ ਹੈ ਸੱਚ ਤੇ ਚੰਗੇ ਵਰਡ ਕਲੀਅਰ ਬੇਟਾ ਸਭ ਨੂੰ ਆਂਟੀ ਕਾਰ ਟੁਕੜੀ ਕੁਐਸਚਨਸ ਕਲੀਅਰ ਹੋ ਗਏ ਸਭ ਨੂੰ ਚੈਪਟਰ ਸਮਝ ਆ ਗਈ ਬੇਟਾ ਸਾਰਿਆਂ ਨੂੰ ਨੈਕਸਟ ਵੀ ਕਲੀਅਰ ਹੈ ਬੇਟਾ ਸਾਨੂੰ ਅੱਛੀ ਤਰ੍ਹਾਂ ਠੀਕ ਹੈ ਤੇ ਬੇਟਾ ਅੱਛੀ ਤਰ੍ਹਾਂ ਰਿਵਾਈਜ਼ ਕਰਨਾ ਹੈ ਠੀਕ ਹੈ ਨੈਕਸਟ ਆਉਂਦੇ ਵੀ ਤੁਹਾਡਾ ਕਹਾਣੀ ਹੈ ਸ਼ੁੱਧ ਕਰੋ ਤੇ ਲਿੰਕ ਬਦਲੋ ਹੈ ਓਕੇ ਬੇਟਾ ਓਕੇ ਬੇਟਾ ਬਾਏ ਬੇਟਾ